بسم اللہ الرحمن الرحیم. السلام علیکم. میں تہاڈا پنجابی بھرا غلام مصطفی تے تسی اس وقت ویکھ رہے ہو ساڈا پنجابی یوٹیوب چینل جی ایم او پنجابی. اج میں اپنے پنجابی بھراواں نوں دسن جا رہا ہاں کہ تسی اپنی سوچ نوں بدلو تے چھوٹیاں چھوٹیاں فیکٹریاں اپنے گھراں دے وچ لا کے تسی لوکاں دی نوکری کرن نالوں بہتر آ اپنا کاروبار کرو تے بہت سارے پیسے کما سکدے ہو. یہ فیکٹریاں کیڑیاں نے, اسی کیویں لا سکدے ہاں, مشینری کتھوں خرید سکدے ہاں, ساری تفصیلات دے نال گل کراں گا. لیکن سب تو پہلے ایک چھوٹی جی گل کراں گا اپنی سوچ تے. اسی اج تک ہن تک یہی سوچدے پئے ہاں کہ اسی جو کاروبار کر رہے ہاں یہی کاروبار اسی کرنا, یا اسی جو ساڈے پیو دادے نے کام کیتا سی اسی شاید یہی کر سکدے ہاں, اس تو اگے اسی نہیں ودھ سکدے. لیکن میں کہنا کہ انسان اگر تھوڑی جی کوشش کرے, تھوڑی جی محنت کرے, تو انسان بہت اگے جا سکتا جی. ساڈے پیو دادا یعنی کہ جتنے بھی ساڈے وڈیرے گزر چکے نے انہوں نے اج تک دو ہی گلاں سوچیاں نے, یا زمیندارا کران گے, لوکاں دی کھیتی باڑی کران گے. اگر کسی دی اپنی زمین ہے تو سب تو بہتر ہے, اگر کسی بندے دی اپنی زمین نہیں تو انہیں بھی یہ سوچیا کہ اسی یا تو کسی دے نال حصے تے رل جاؤں گے, یا پھر اسی چار ڈنگر پال کے لوکاں دیاں یعنی کہ فصلوں دے وچوں گھاہ کڈ کے تے ڈنگر پالاں گے. صرف شاید یہی کاروبار نے. اسی اج تک سانو ساڈے وڈیریاں نے, سانو ساڈے سکولاں تے یونیورسٹیاں نے بھی اج تک اے نہیں دسیا کہ نوکری نالوں کاروبار بہتر ہے. دیکھو حدیث ہے کہ کاروبار جڑا ادھے وچ جڑی روزی دے ذرائع نے وہ 90% نے, اور جڑا نوکری دے نے ادھے وچ صرف 10% نے. یعنی کہ تواڈی ترقی دے چانسز کاروبار دے وچ آ کے 90% ہو جاندے نے. اگر تسی نوکری کردے ہو یا لوکاں دیاں میں مثالاں دے رہا کہ راکیاں یا ٹھیکے تے لے کے زمیناں واندے ہو, تے اسی جتھے اج تو 50 سال پہلے سی اج بھی اوتھے ہی کھلوتے رہاں گے. سانو چینج ہونا پئے گا, اپنی زندگی نو تبدیل کرنا پئے گا, پھر ہی اسی اگے وداں گے. ویکھو اسی اپنے ہمسایا ملک اگر چائنا نال اپنے آپ نو اٹیچ کریے یا ویکھیے, تے چائنا نے ترقی کیویں کیتی؟ کوئی بھی پروڈکٹ, کوئی بھی چیز, چائنا نے فیصلہ کیتا کہ اسی جڑی چیزیں یہ خود نہیں خریداں گے, باہروں نہیں خریداں گے, اپنی چیزاں خود بناواں گے, باہروں کوئی چیز بھی نہیں لاں گے. تسی اندازہ کرو کہ چائنا نے چند سالاں دے وچ کتھوں لے کے کتھوں تک پہنچ گیا. تے اسی لوگ اگر اج فیصلہ کریے کہ اسی کچھ پروڈکٹ جڑیاں ایسیاں پروڈکٹس نے کہ اسی روزانہ استعمال کرنے والی چیزاں نے, روزانہ ساڈے گھر دے وچ انہاں چیزاں دی سانوں ضرورت ہوندی ہے, اگر اسی خود او تیار کر کے اسی اگر انٹرنیشنل لیول تے نہیں کام کر سکدے, تے میرے خیال دے مطابق اسی اگر اپنے گھر دے نالوں کام شروع کر دیئے, اپنے آنڈ گوانڈوں کام شروع کر دیئے, تے میں گارنٹی دے نال کہنا کہ جڑے لوگ باہر جا کے ملکوں باہر جاندے نے جا کے 40-50 ہزار تے کام کردے نے, یا ملک دے اندر رہ کے فیکٹریاں ملان دے وچ تکے کھا کے تے 20-25 ہزار روپیہ مہینہ کماندے نے, میں گارنٹی دے نال کہنا کہ تسی 40-50 ہزار روپیہ ایک چھوٹی جی انویسٹمنٹ کر کے بھی گھر دے وچ کما سکتے ہو. ویکھو میں مثال دینا کہ گھر دے وچ ساڈیاں کیڑیاں چیزاں زیادہ استعمال ہوندیاں نے. مثال دے رہا کہ اج کل گرمی ہے, ہر بندہ جڑا اونوں پسینہ آندا ہے, روزانہ کپڑے لاندا جے, روزانہ جدو کپڑے چینج کیتے جاندے نے تے او زہری گل ہے, کپڑیاں دی دھوائی بھی ہوندی ہے, او دے واسطے اسی صرف استعمال کرنے ہاں. ہن تک اسی صرف ایریل یا ایکسل باہرلے ملکاں دے صرف خریدے رہے, کدی اسی یہ نہیں سوچیا کہ یار یہ بنتا کیویں جے, یہ اسی کوشش کریے یا ٹرائی کریے, اسی کیتی نہیں. لیکن کچھ لوگاں نے ٹرائی کیتی تے کامیاب بھی ہوئے نے. اسی طرح برتن دھون والا صابن دیکھ لو, روزانہ اسی استعمال کرنے ہاں, روزانہ دی ایک دو گاچیاں جڑیاں صابن دیاں نے وہ ساڈے گھر دے وچ استعمال ہوندیاں نے, لیکن کدی سوچیا ہی نہیں. اسی طرح نہاؤن والا صابن, اسی طرح پھر ہینڈ واش یعنی کہ ہاتھ دھون والا شیمپو, نہاؤن والا شیمپو, کاسمیٹک دیاں کچھ چیزاں. ساڈے بچے اپنا چپس یا پاپڑ بہت کھاندے نے لیکن اج تک بنان دا سوچیا ہی نہیں. میں گارنٹی نال کہہ رہا کہ صرف بھی اسی باہرلے ملکاں دا خرید رہے ہاں, برتن دھون والا صابن باہرلے ملکاں دے برانڈ نے,
ਨਹਾਉਣ ਵਾਲਾ ਸਾਬਣ, ਬਰਤਨ ਧੋਣ ਵਾਲਾ ਸਾਬਣ, ਹੈਂਡ ਵਾਸ਼, ਸ਼ੈਂਪੂ, ਕਾਸਮੈਟਿਕ ਦੀਆਂ ਪ੍ਰੋਡਕਟ, ਇੱਥੋਂ ਤੱਕ ਕਿ ਅਸੀਂ ਖੁਦ ਆਲੂ ਬੀਜਣੇ ਆ। ਸਾਡੇ ਪਾਕਿਸਤਾਨ ਦੇ ਵਿੱਚ ਆਲੂ ਬੀਜਿਆ ਜਾਂਦਾ, ਲੇਕਿਨ ਜਿਹੜੀ ਚਿਪਸ ਹੈ ਉਹ ਦੂਸਰੇ ਯਾਨੀ ਕਿ ਮੁਲਕ ਖਰੀਦਦੇ ਨੇ। ਸਾਡੇ ਮੁਲਕ ਦੇ ਵਿੱਚ ਹੀ ਉਹਨਾਂ ਨੇ ਨਾ ਆਪਣੀਆਂ ਫੈਕਟਰੀਆਂ ਲਾਈਆਂ ਨੇ, ਅਤੇ ਉਹਨੂੰ ਲੀਜ਼ ਬਣਾ ਰਿਹਾ ਹੈ, ਕੋਈ ਕੁਛ ਬਣਾ ਰਿਹਾ ਹੈ, ਕੋਈ ਕੁਛ ਬਣਾ ਰਿਹਾ ਹੈ, ਅਤੇ ਉਹਨਾਂ ਨੂੰ ਸਾਡੇ ਮੁਲਕ ਦੇ ਵਿੱਚ ਸੇਲ ਕਰਕੇ ਲੱਖਾਂ ਡਾਲਰ ਕਮਾ ਕੇ ਪਾਕਿਸਤਾਨ ਦੇ ਵਿੱਚੋਂ ਬਾਹਰਲੇ ਮੁਲਕ ਲੈ ਜਾਂਦੇ ਨੇ। ਫਿਰ ਅਸੀਂ ਕਹਿੰਦੇ ਹਾਂ ਕਿ ਪਾਕਿਸਤਾਨ ਤਰੱਕੀ ਨਹੀਂ ਕਰਦਾ। ਅਗਰ ਅਸੀਂ ਪਾਕਿਸਤਾਨ ਨੂੰ ਤਰੱਕੀ ਦੀ ਤਰਫ ਲੈ ਕੇ ਜਾਣਾ ਜੇ, ਤਾਂ ਸਭ ਤੋਂ ਪਹਿਲੇ ਤਾਂ ਸਾਨੂੰ ਆਪਣੀ ਸੋਚ ਚੇਂਜ ਕਰਨੀ ਪੈਗੀ। ਸੋਚ ਚੇਂਜ ਕਰਨ ਤੋਂ ਮਰਾਦ ਇਹ ਕਿ ਸਾਨੂੰ ਹਰ ਚੀਜ਼, ਹਰ ਪ੍ਰੋਡਕਟ ਖੁਦ ਬਣਾਉਣੀ ਚਾਹੀਦੀ ਹੈ। ਅਸੀਂ ਬਣਾ ਸਕਦੇ ਹਾਂ ਕਿਸੇ ਵੀ ਚੀਜ਼ ਨੂੰ, ਮਿਸਾਲ ਦੇ ਤੌਰ 'ਤੇ ਕੋਈ ਵੀ ਚੀਜ਼ ਹੈ, ਤੁਸੀਂ ਉਹਨੂੰ ਸਿਲੈਕਟ ਕਰ ਲਓ ਕਿ ਯਾਰ ਮੈਂ ਇਹ ਚੀਜ਼ ਬਣਾਉਣੀ ਹੈ, ਔਰ ਕੋਸ਼ਿਸ਼ ਕਰੋ, ਤੁਹਾਨੂੰ ਰਸਤੇ ਮਿਲਦੇ ਰਹਿਣਗੇ। ਤੁਸੀਂ ਮੇਰੇ ਨਾਲ ਮਸ਼ਵਰਾ ਕਰ ਸਕਦੇ ਹੋ, ਮਜ਼ੀਦ ਬਹੁਤ ਸਾਰੇ ਲੋਕ ਜਿਹੜੇ ਨੇ ਕੰਮ ਕਰ ਰਹੇ ਨੇ, ਅਤੇ ਤੁਸੀਂ ਉਹਨਾਂ ਨਾਲ ਮਸ਼ਵਰਾ ਕਰ ਸਕਦੇ ਹੋ। ਤੁਸੀਂ ਮਸ਼ਵਰਾ ਕਰੋਗੇ ਕਿਸੇ ਨਾ ਕਿਸੇ ਬੰਦੇ ਨਾਲ, ਅਤੇ ਹੱਲ ਉਹਦਾ ਲੱਭ ਹੀ ਜਾਂਦਾ ਜੇ। ਮੈਂ ਇੱਕ ਮਿਸਾਲ ਦਿੰਦਾ ਹੁੰਦਾ ਅਕਸਰ ਕਿ ਇਨਸਾਨ ਅਗਰ ਲੱਭਣ 'ਤੇ ਆਵੇ ਤਾਂ ਰੱਬ ਨੂੰ ਲੱਭ ਲੈਂਦਾ ਜੇ। ਮੈਂ ਇਹੀ ਗੱਲ ਮੈਂ ਕਰਨਾ ਕਿ ਅਗਰ ਅਸੀਂ ਕੋਈ ਕਾਰੋਬਾਰ ਜਾਂ ਕੋਈ ਚੀਜ਼ ਬਣਾਉਣੀ ਚਾਹੁੰਦੇ ਹਾਂ, ਤਾਂ ਯਾਰ ਕਿਉਂ ਨਹੀਂ ਬਣ ਸਕਦੀ? ਅਗਰ ਇਨਸਾਨ ਰੱਬ ਨੂੰ ਲੱਭ ਸਕਦਾ ਜੇ, ਅਤੇ ਜਿਹੜੀ ਚੀਜ਼ ਬਣਨੀ ਹੈ ਜਾਂ ਅਸੀਂ ਬਣਾਉਣਾ ਚਾਹੁੰਦੇ ਹਾਂ, ਅਸੀਂ ਬਿਲਕੁਲ ਬਾ ਆਸਾਨੀ ਥੋੜ੍ਹੀ ਜਿਹੀ ਮਿਹਨਤ ਕਰਕੇ, ਕੋਸ਼ਿਸ਼ ਕਰਕੇ ਅਸੀਂ ਬਿਲਕੁਲ ਬਣਾ ਸਕਦੇ ਹਾਂ। ਅਗਰ ਕੋਈ ਮੇਰਾ ਪੰਜਾਬੀ ਭਰਾ ਸਰਫ ਦੀ ਫੈਕਟਰੀ ਲਾਉਣਾ ਚਾਹੇ, ਸਰਫ ਦੀ ਫੈਕਟਰੀ ਬਹੁਤ ਘੱਟ ਪੈਸਿਆਂ ਤੋਂ ਵੀ ਸ਼ੁਰੂ ਹੋ ਸਕਦੀ ਜੇ, ਤਾਂ ਬਹੁਤ ਜ਼ਿਆਦਾ ਪੈਸਿਆਂ ਨਾਲ ਵੀ ਇਹ ਕਾਰੋਬਾਰ ਕੀਤਾ ਜਾ ਸਕਦਾ ਜੇ। ਮੁਖਤਲਿਫ ਤਰੀਕਿਆਂ ਦੇ ਨਾਲ ਇਹ ਕੰਮ ਕੀਤਾ ਜਾ ਸਕਦਾ। 15-20 ਹਜ਼ਾਰ ਰੁਪਏ ਦੇ ਨਾਲ ਵੀ ਸਰਫ ਦੀ ਫੈਕਟਰੀ ਦਾ ਆਗਾਜ਼ ਕੀਤਾ ਜਾ ਸਕਦਾ ਜੇ। ਅਗਰ ਕਿਸੇ ਭਰਾ ਨੇ ਲਾਉਣੀ ਹੋਵੇ, ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ ਜੇ, ਤੁਸੀਂ ਰਾਬਤਾ ਕਰੋ, ਅਤੇ ਤੁਹਾਨੂੰ ਇਹਦੇ ਬਾਰੇ ਦੇ ਵਿੱਚ ਮੁਕੰਮਲ ਗਾਈਡ ਕੀਤਾ ਜਾਏਗਾ। ਬਹਾਵਲਪੁਰ ਦੇ ਵਿੱਚ ਅਸੀਂ ਆਪਣੀ ਫੈਕਟਰੀ ਦਾ ਇਫਤਤਾਹ ਕਰ ਦਿੱਤਾ ਜੇ, ਅਸੀਂ ਇਹ ਮਸ਼ੀਨਰੀ ਖੁਦ ਬਣਾਉਂਦੇ ਹਾਂ, ਔਰ ਆਪਣੇ ਪੰਜਾਬੀ ਭਰਾਵਾਂ ਨੂੰ ਸਪੋਰਟ ਦੇਵਾਂਗੇ, ਔਰ ਮੁਕੰਮਲ ਕਾਰੋਬਾਰ ਕਰਾ ਕੇ ਦੇਵਾਂਗੇ। ਮੁਕੰਮਲ ਕਾਰੋਬਾਰ ਤੋਂ ਮਰਾ ਦੇਵੇ ਕਿ ਮਸ਼ੀਨਰੀ ਦੇ ਨਾਲ ਨਾਲ ਅਸੀਂ ਤੁਹਾਨੂੰ ਸਿਰਫ ਬਣਾਉਣ ਦੇ ਫਾਰਮੂਲੇ, ਇਸ ਤੋਂ ਇਲਾਵਾ ਕੋਈ ਬੰਦਾ ਬਰਤਨ ਧੋਣ ਵਾਲੇ ਸਾਬਣ ਦਾ ਕਾਰੋਬਾਰ ਕਰਨਾ ਚਾਹੇ, ਨਹਾਉਣ ਵਾਲੇ ਸਾਬਣ ਦਾ ਕੋਈ ਬੰਦਾ ਕਾਰੋਬਾਰ ਕਰਨਾ ਚਾਹੁੰਦਾ ਹੋਵੇ, ਬਰਤਨ ਧੋਣ ਵਾਲਾ ਸਾਬਣ ਬਣਾਉਣਾ ਚਾਹੁੰਦਾ ਹੋਵੇ, ਹੈਂਡ ਵਾਸ਼ ਬਣਾਉਣਾ ਚਾਹੁੰਦਾ ਹੋਵੇ, ਸ਼ੈਂਪੂ ਬਣਾਉਣਾ ਚਾਹੁੰਦਾ ਹੋਵੇ, ਕਾਸਮੈਟਿਕ ਦੀਆਂ ਕੁਛ ਪ੍ਰੋਡਕਟਸ ਬਣਾਉਣਾ ਚਾਹੁੰਦਾ ਹੋਵੇ, ਜਾਂ ਫਿਰ ਬੱਚਿਆਂ ਦਾ ਯਾਨੀ ਕਿ ਬੱਚਿਆਂ ਦੀ ਚਰਸ ਸਮਝਦੇ ਹੋ, ਵੱਡੇ ਲੋਕ ਚਰਸ 'ਤੇ ਲੱਗ ਜਾਂਦੇ ਨੇ, ਨਸ਼ਈ ਬਣ ਜਾਂਦੇ ਨੇ, ਲੇਕਿਨ ਬੱਚੇ ਵੀ ਤੁਹਾਨੂੰ ਪਤਾ ਜੇ ਨਸ਼ਾ ਕਰਦੇ ਨੇ ਔਰ ਚਰਸ ਪੀਂਦੇ ਨੇ, ਬੱਚਿਆਂ ਦੀ ਚਰਸ ਕਿਹੜੀ ਹੈ? ਚਿਪਸ ਜਾਂ ਪਾਪੜ, ਸਲੈਂਟੀਆਂ, ਇਹ ਚੀਜ਼ ਬੱਚਿਆਂ ਦੀ ਯਾਨੀ ਕਿ ਨਾ ਚਰਸ ਹੈ, ਬੱਚੇ ਇਹਨੂੰ ਚਰਸ ਤਰ੍ਹਾਂ ਯੂਜ਼ ਕਰਦੇ ਨੇ, ਔਰ ਇਹ ਬਹੁਤ ਜ਼ਿਆਦਾ ਪ੍ਰੋਡਕਟ ਸੇਲ ਹੁੰਦੀ ਹੈ। ਮੇਰਾ ਇੱਕ ਐਸਾ ਦੋਸਤ ਵੀ ਹੈ ਜਿਹਨੇ ਚਿਪਸ ਦਾ ਕਾਰੋਬਾਰ ਕੀਤਾ, 35 ਹਜ਼ਾਰ ਰੁਪਏ ਨਾਲ ਉਹਨੇ ਕਾਰੋਬਾਰ ਦਾ ਆਗਾਜ਼ ਕੀਤਾ, ਔਰ ਅੱਜ ਉਹ ਬੰਦਾ ਲੱਖਾਂ ਰੁਪਿਆਂ ਦੇ ਵਿੱਚ ਖੇਲ ਰਿਹਾ ਜੇ, ਔਰ ਮੰਥਲੀ ਜਿਹੜਾ ਜੇ 3-4 ਲੱਖ ਰੁਪਇਆ ਕਮਾ ਲੈਂਦਾ ਜੇ। ਤੁਸੀਂ ਵੀ ਕਮਾ ਸਕਦੇ ਹੋ, ਜਿੰਨੀਆਂ ਫੈਕਟਰੀਆਂ ਦੱਸੀਆਂ ਨੇ, ਇਹ ਫੈਕਟਰੀਆਂ ਬਹੁਤ ਜ਼ਿਆਦਾ ਪੈਸਿਆਂ ਦੇ ਨਾਲ ਨਹੀਂ ਲੱਗਦੀਆਂ। ਇਹ ਕਮ ਅਜ਼ ਕਮ ਮੈਂ ਦੱਸਦਾ ਜਾਵਾਂ ਕਿ ਇਹ ਕਾਰੋਬਾਰ ਮੁਖਤਲਿਫ ਤਰੀਕਿਆਂ ਦੇ ਨਾਲ ਸ਼ੁਰੂ ਕੀਤਾ ਜਾ ਸਕਦਾ ਹੈ। ਸਿਰਫ ਦੀ ਫੈਕਟਰੀ ਅਸੀਂ 20 ਹਜ਼ਾਰ ਤੋਂ ਲੈ ਕੇ ਜਿੱਥੋਂ ਤੱਕ ਸਾਡਾ ਦਿਲ ਕਰੇ ਉਨੀ ਬੜੇ ਲੈਵਲ 'ਤੇ ਫੈਕਟਰੀ ਲਾ ਸਕਦੇ ਹਾਂ। ਮੁਖਤਲਿਫ ਤਰੀਕੇ ਨੇ, ਤੁਸੀਂ ਮੇਰੇ ਕੋਲ ਬਹਾਵਲਪੁਰ ਤਸ਼ਰੀਫ ਲੈ ਕੇ ਆਓ, ਮੈਂ ਮਸ਼ੀਨਰੀ ਵੀ ਦਿਖਾਵਾਂਗਾ, ਤੁਹਾਨੂੰ ਇਹਦੇ ਬਾਰੇ 'ਚ ਦੱਸਾਂਗਾ ਵੀ। ਇਸੇ ਤਰ੍ਹਾਂ ਬਰਤਨ ਧੋਣ ਵਾਲਾ ਸਾਬਣ, ਨਹਾਉਣ ਵਾਲਾ ਸਾਬਣ, ਫਿਰ ਆਪਣਾ ਹੱਥ ਧੋਣ ਵਾਲਾ ਸ਼ੈਂਪੂ, ਨਹਾਉਣ ਵਾਲਾ ਸ਼ੈਂਪੂ, ਕਾਸਮੈਟਿਕ ਦੀਆਂ ਚੀਜ਼ਾਂ, ਇਹ 1-1.5 ਲੱਖ ਰੁਪਏ ਨਾਲ ਬਿਹਤਰੀਨ ਕਾਰੋਬਾਰ ਕੀਤਾ ਜਾ ਸਕਦਾ ਜੀ। ਔਰ ਇਹ ਕਾਰੋਬਾਰ ਕਰਕੇ ਤੁਸੀਂ ਬਹੁਤ ਸਾਰਾ ਪੈਸਾ ਕਮਾ ਸਕਦੇ ਹੋ, ਔਰ ਆਪਣੇ ਘਰ ਦੀਆਂ ਜ਼ਰੂਰੀਅਤ ਦੀਆਂ ਚੀਜ਼ਾਂ ਨੇ ਇਹਨਾਂ ਚੀਜ਼ਾਂ ਦਾ, ਜਿੰਨੀਆਂ ਵੀ ਚੀਜ਼ਾਂ ਮੈਂ ਤੁਹਾਨੂੰ ਦੱਸ ਰਿਹਾ, ਇਹਨਾਂ ਚੀਜ਼ਾਂ ਦਾ ਤੁਸੀਂ ਜਾਣਦੇ ਹੋ ਕਿ ਗਾਹਕ ਤੁਹਾਡੇ ਘਰ ਦੇ ਲੋਕ ਵੀ ਨੇ, ਤੁਹਾਡੇ ਹਮਸਾਏ ਵੀ ਨੇ। ਤੁਸੀਂ ਸਿਰਫ ਬਣਾ ਲਓ, ਬਣਾ ਕੇ ਘਰੋਂ ਵੇਚਣ ਵਾਸਤੇ ਜਦੋਂ ਬਾਹਰ ਨਿਕਲੋਗੇ ਨਾ ਮਾਰਕੀਟ ਦੇ ਵਿੱਚ, ਸਭ ਤੋਂ ਪਹਿਲੀ ਦੁਕਾਨ ਜੋ ਵੀ ਤੁਹਾਡੇ ਘਰ ਹੈ, ਬੇਸ਼ੱਕ ਤੁਹਾਡੇ ਘਰ ਦੇ ਨਾਲ ਹਮ ਦੀਵਾਰ ਕਿਸੇ ਹਮਸਾਏ ਦੀ ਵੀ ਦੁਕਾਨ ਹੋਈ, ਉਹ ਵੀ ਤੁਹਾਡਾ ਗਾਹਕ ਜੇ, ਉਹ ਵੀ ਤੁਹਾਡੇ ਕੋਲੋਂ ਖਰੀਦੇਗਾ। ਤੁਸੀਂ ਅਗਰ ਉਹਨੂੰ 1 ਕਿਲੋ ਵੀ ਸਿਰਫ ਦਿੰਦੇ ਹੋ, ਤਾਂ ਤੁਹਾਨੂੰ ਗਰੰਟੀ ਨਾਲ ਕਹਿਣਾ ਕਿ 1 ਕਿਲੋ ਸਿਰਫ ਦੇ ਪਿੱਛੇ 20 ਰੁਪਏ ਤਕਰੀਬਨ ਬਚ ਜਾਣਗੇ। ਅਗਰ 20 ਰੁਪਏ ਬਚਦੇ ਨੇ, ਤੁਸੀਂ ਜ਼ਰੂਰੀ ਨਹੀਂ ਕਿ ਇੱਕ ਦੁਕਾਨਦਾਰ ਸਿਰਫ ਔਰ ਸਿਰਫ ਤੁਹਾਡੇ ਕੋਲੋਂ 1 ਕਿਲੋ ਹੀ ਸਿਰਫ ਖਰੀਦੇਗਾ। ਅਗਰ ਉਹ 10 ਕਿਲੋ ਸਿਰਫ ਖਰੀਦਦਾ ਜੇ, ਤਾਂ ਇਹਦਾ ਮਕਸਦ ਇਹ ਵੀ ਕਿ ਤੁਸੀਂ ਉਸ ਬੰਦੇ ਕੋਲੋਂ 200 ਰੁਪਏ ਕਮਾ ਲਿਆ। ਅਗਰ ਤੁਸੀਂ ਰੋਜ਼ਾਨਾ 10 ਦੁਕਾਨਦਾਰਾਂ ਨੂੰ ਵੀ ਮਾਲ ਦਿਓ, ਯਾਨੀ ਕਿ 100 ਕਿਲੋ ਸਿਰਫ ਵੇਚ ਲਓ, ਤੁਹਾਨੂੰ 2000 ਰੁਪਏ ਦੀ ਦਿਹਾੜੀ ਬਚਦੀ ਜੇ, ਯਾਨੀ ਕਿ 50 ਤੋਂ 60 ਹਜ਼ਾਰ ਰੁਪਇਆ ਮਹਾਨਾ ਤੁਸੀਂ ਬਾ ਆਸਾਨੀ ਕਮਾ ਸਕਦੇ ਹੋ। ਇਹ ਕੋਈ ਵੱਡੀ ਗੱਲ ਨਹੀਂ,
ਇੰਨਾ ਸਿਰਫ ਵੇਚ ਦੇਣਾ ਵੀ ਕੋਈ ਵੱਡੀ ਗੱਲ ਨਹੀਂ ਔਰ ਇਹ ਕਾਰੋਬਾਰ ਜਿੰਨੇ ਪੈਸੇ ਤੁਸੀਂ ਮਹੀਨੇ ਦੇ ਕਮਾ ਰਹੇ ਹੋ ਇੰਨੇ ਹੀ ਪੈਸੇ ਤੁਸੀਂ ਮਹੀਨੇ ਦੇ ਲਾ ਕੇ ਕਾਰੋਬਾਰ ਨੂੰ ਸ਼ੁਰੂ ਕਰ ਸਕਦੇ ਹੋ ਕਈ ਤਰੀਕੇ ਨੇ ਕਈ ਸਟਾਈਲ ਨੇ ਮੁਖਤਲਿਫ ਤਰੀਕਿਆਂ ਦੇ ਨਾਲ ਮੈਂ ਆਪਣੇ ਪੰਜਾਬੀ ਭਰਾਵਾਂ ਨੂੰ ਆਪਣੇ ਇਸ ਯੂਟਿਊਬ ਚੈਨਲ 'ਤੇ ਗਾਈਡ ਵੀ ਕਰਦਾ ਰਹਾਂਗਾ ਅਤੇ ਦੱਸਦਾ ਵੀ ਰਹਾਂਗਾ ਅੱਜ ਦੀ ਵੀਡੀਓ ਖਤਮ ਕਰਦਾ ਲੇਕਿਨ ਕੱਲ੍ਹ ਦੀ ਜੋ ਮੈਂ ਵੀਡੀਓ ਬਣਾਵਾਂਗਾ ਆਉਣ ਵਾਲੀ ਆਪਣੇ ਪੰਜਾਬੀ ਭਰਾਵਾਂ ਦੇ ਨਾਲ ਲਾਈਵ ਗੱਪਸ਼ੱਪ ਵੀ ਮਾਰਾਂਗੇ ਜੋ ਤੁਹਾਡੇ ਸਵਾਲਾਤ ਹੋਣਗੇ ਉਹਨਾਂ ਦੇ ਜਵਾਬ ਵੀ ਦੇਵਾਂਗੇ ਅਤੇ ਤੁਹਾਨੂੰ ਫੈਕਟਰੀ ਦਾ ਵਿਜ਼ਿਟ ਵੀ ਕਰਵਾਵਾਂਗੇ ਜਿਹੜੀ ਜਗ੍ਹਾ 'ਤੇ ਮਸ਼ੀਨਾਂ ਬਣ ਰਹੀਆਂ ਨੇ ਉਮੀਦ ਕਰਦਾ ਮੇਰੇ ਪੰਜਾਬੀ ਭਰਾਵਾਂ ਨੂੰ ਮੇਰੀ ਅੱਜ ਦੀ ਵੀਡੀਓ ਪਸੰਦ ਆਈ ਹੋਏਗੀ ਅਗਰ ਪਸੰਦ ਆਈ ਹੋਏ ਤਾਂ ਮੇਰੇ ਇਸ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਜੇ ਮੇਰੀ ਵੀਡੀਓ ਨੂੰ ਲਾਈਕ ਕਰ ਲਿਆ ਜੇ ਅਤੇ ਮੇਰੇ ਇਸ ਯੂਟਿਊਬ ਚੈਨਲ ਨੂੰ ਇਸ ਵੀਡੀਓ ਨੂੰ ਆਪਣੇ ਪੰਜਾਬੀ ਭਰਾਵਾਂ ਦੇ ਵਿੱਚ ਲਾਜ਼ਮੀ ਸ਼ੇਅਰ ਕਰ ਦਿਓ ਤਾਂ ਕਿ ਜਿਸ ਤਰ੍ਹਾਂ ਤੁਸੀਂ ਮੇਰੇ ਸਿੱਧੇ ਸਾਧੇ ਪੰਜਾਬੀ ਭਰਾ ਮੇਰੀ ਪੰਜਾਬੀ ਜ਼ਬਾਨ ਦੇ ਵਿੱਚ ਵੀਡੀਓ ਵੇਖ ਰਹੇ ਹੋ ਬਿਜ਼ਨਸ ਆਈਡੀਆਜ਼ ਵੇਖ ਰਹੇ ਹੋ ਅਤੇ ਫਾਇਦਾ ਉਠਾ ਰਹੇ ਹੋ ਤੁਹਾਡੇ ਦੂਸਰੇ ਪੰਜਾਬੀ ਭਰਾ ਵੀ ਫਾਇਦਾ ਉਠਾਉਣ ਅਤੇ ਕੰਮ ਸ਼ੁਰੂ ਕਰਨ ਅਸੀਂ ਆਪਣੇ ਘਰਾਂ ਦੇ ਵਿੱਚੋਂ ਛੋਟੀ ਛੋਟੀ ਫੈਕਟਰੀਆਂ ਦਾ ਆਗਾਜ਼ ਕਰਾਂਗੇ ਅਤੇ ਲਾਜ਼ਮੀ ਕਰਾਂਗੇ ਔਰ ਇਨਸ਼ਾਅੱਲਾ ਤਾਲਾ ਜਿਵੇਂ ਚਾਈਨਾ ਨੇ ਆਪਣੇ ਮੁਲਕ ਦੀ ਤਕਦੀਰ ਬਦਲੀ ਅਸੀਂ ਵੀ ਅਹਿਦ ਕਰ ਲਓ ਵਾਅਦਾ ਕਰ ਲਓ ਕਿ ਅਸੀਂ ਪਾਕਿਸਤਾਨ ਦੀ ਤਕਦੀਰ ਬਦਲ ਕੇ ਰਹਾਂਗੇ ਇਸ ਦੇ ਨਾਲ ਹੀ ਇਜਾਜ਼ਤ ਦਿਓ ਅੱਲਾ ਹਾਫਿਜ਼ ਪਾਕਿਸਤਾਨ ਜ਼ਿੰਦਾਬਾਦ